नाजरीन अज असीं तुहानूं लैके जा रहे हैं एक अजिहे सफर ते जिथे तारीख सूफिया ते सिख मत दा इम्तिजाज तुहानूं हैरान कर देगा। असीं तुहानूं विखावांगे ਉਹ ਗੁਰਦੁਆਰਾ ਜਿੱਥੇ ਸੂਫੀ ਬਜ਼ੁਰਗ ਹਜ਼ਰਤ ਬਾਬਾ ਬੁੱਲੇ ਸ਼ਾਹ ਨੇ ਪਨਾਹ ਲਈ ਸੀ। ਇਹਦੇ ਨਾਲ ਤੁਹਾਨੂੰ ਅਸੀਂ ਲੈ ਕੇ ਜਾਵਾਂਗੇ ਗੁਰਦੁਆਰਾ ਜਾਰੀ ਸਾਹਿਬ ਵਿਖਾਉਣ ਵਾਸਤੇ, ਜਿਹੜਾ ਸਦੀਆਂ ਦੀ ਤਾਰੀਖ ਸਮੇਟੇ ਇੱਕ ਵਸੀਹ ਮੈਦਾਨ ਵਿੱਚ ਉਦਾਸੀ ਦੀ ਤਸਵੀਰ ਬਣਿਆ ਕੱਲਾ ਖੜਾ ਹੈ। और फिर तुहानूं असीं विखावांगे हज़रत बाबा बुल्ले शाह रहमतुल्लाह अलैह दा मज़ार जिहड़ा कसूर दी शनाख्त है। बाबा बुल्ले शाह होरां ने खुद कहा सी, तुसां उच्चे तुहाडी ज़ात उच्ची, तुसां विच उच्चदे रहिंदे, असां कसूरी साडी ज़ात कसूरी, असां विच कसूर दे रहिंदे। इस सफ़र दे दौरान तुहानूं बहुत सारियां कुछ खास गल्लां भी सुनण नूं मिलणगियां। बस इक्को गुजारिश है कि ये वीडियो आखिर तक वेखदे रहिया जे, तुहानूं मज़ा आएगा। इस वेले टीम अनमोल पंजाबी फिरोजपुर रोड तो गुजर रही है कि ਉਹਦੀ ਮੰਜ਼ਿਲ ਹੈ ਦਫਤੂ ਨਾਮੀ ਇੱਕ ਪਿੰਡ, ਜਿਹਦੇ ਵਿੱਚ ਉਹ ਗੁਰਦੁਆਰਾ ਹੈ ਜਿਹਦੇ ਬਾਰੇ ਦੱਸਿਆ ਜਾਂਦਾ ਹੈ ਕਿ ਉੱਥੇ ਹਜ਼ਰਤ ਬਾਬਾ ਬੁੱਲੇ ਸ਼ਾਹ ਨੇ ਕਿਆਮ ਕੀਤਾ ਸੀ। ਸੜਕ ਤੇ ਟ੍ਰੈਫਿਕ ਰਵਾਂ ਦਵਾਂ, ਲੋਕ ਆਪਣੇ ਕੰਮਾਂ ਕਾਰਾਂ ਲਈ ਨਸੇ ਭੱਜੇ ਫਿਰਦੇ ਨੇ। ਅੱਜ ਦਿਨ ਵੀ ਚੰਗਾ ਲੱਗਾ ਹੋਇਆ ਹੈ, ਕਾਫੀ ਤੇਜ਼ ਧੁੱਪ ਨਿਕਲੀ ਹੋਈ है। आज आप फ्रेश नहीं लग रहे, क्या हो गया है यार? सारी रात मैं सो नहीं सका सही तरह से ना। हुआ ये कि आधी रात को मैं जब बेड पे लेटा हुआ था तो मुझे महसूस हुआ कि टुक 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 की आवाज़ आ रही है। अच्छा। तो मैंने फिर उठ के चेक किया तो पता चला कि वो एक चूहा है, कमरे में चूहा आया हुआ, और एन मेरे बेड के नीचे वहाँ एक छोटा सा टैची केस रखा हुआ, वो कहीं उसके पीछे जाके ना छुपा हुआ। अच्छा। मैंने खैर वो वाइपर से बड़ी कोशिश करके उसे डंडे मारे, वाइपर से झटके दिए कि शायद निकल जाए, यहाँ से निकल जाए। नहीं निकला कि नहीं? ना जी ना, वो कहाँ निकला। फिर मैं आधी रात हो चुकी थी, मैं कहा चलो सुबह रिकॉर्डिंग पे जाना है तो सोता हूँ। अभी थोड़ी देर आंख लगी है कि एक और टुक टुक की आवाज़ आनी शुरू हो गई। वो पता ये चला कि सोफ़ा जो कमरे में मौजूद था उसके नीचे भी एक चूहा बैठा हुआ था। अब ऐसी हालत में कैसे नींद आ सकती थी? मैं फिर वो अचानक आवाज़ है, मैं उठ जाऊँ। मुझे अब डर ही है कि कहीं उछलते हुए बेड पे ना आ जाए, वो एक वहम सा हो जाता है ना, हालांकि वो तो नहीं आया। ਲਓ ਕੁਰੈਸ਼ੀ ਦਾ ਦੁੱਖ ਸਹੀ ਹੈ ਕਿ ਰਾਤ ਦੋ ਚੂਹਿਆਂ ਨਾਲ ਗੁਜ਼ਾਰਨਾ ਤੇ ਦਿਨ ਐਦਾਂ ਦੇ ਦੋ ਬੇਲੀਆਂ ਨਾਲ ਲਗਾਉਣਾ ਕੋਈ ਸੌਖਾ ਕੰਮ ਨਹੀਂ। ਵੈਸੇ ਖਾਸਾ ਮੁਸ਼ਕਿਲ ਕੰਮ ਹੈ ਕਿ ਬੰਦਾ ਦੋ ਚੂਹਿਆਂ ਦੇ ਨਾਲ ਪੂਰੀ ਰਾਤ ਗੁਜ਼ਾਰ ਲਏ ਕਮਰੇ ਵਿੱਚ। ਸਾਡਾ ਸਫ਼ਰ ਜਾਰੀ ਹੈ। ਇਹ ਬੱਕਰੇ ਬੱਕਰੀਆਂ ਦਾ ਇੱਜੜ ਵੇਖ ਕੇ ਤੁਸੀਂ ਸਮਝ ਹੀ ਗਏ ਹੋਗੇ ਕਿ ਅਸੀਂ ਸ਼ਹਿਰ ਤੋਂ ਕਾਫੀ ਦੂਰ ਆ ਚੁੱਕੇ ਹਾਂ। ਇਹ ਕਸਬਾ ਹੈ, ਦਿਹਾਤੀ ਮਾਹੌਲ, ਕੱਚੀਆਂ ਵਾਦੀਆਂ, ਕੱਚੇ ਰਸਤੇ। ਇੱਥੇ ਦਫਤੂ ਪਿੰਡ ਵਿੱਚ ਨਾ ਇੱਕ ਪੁਰਾਣਾ ਗੁਰਦੁਆਰਾ ਹੈਗਾ। ਹਾਂਜੀ, तो 4 मिनट तक ही जाना पड़ेगा ਤੁਹਾਨੂੰ। ਅੱਛਾ ਸੜਕ ਇਹੀ ਰਹੇ? सड़क मोड़ती जाएगी, जिਵੇਂ जिਵੇਂ सड़क सीधी जाओगे कि 4 मिनट जंगलों ਵਿੱਚ सड़क जा रही है। ਇਹੀ ਰਹੇ ਤੇ। ਇਹ ਇੱਕ ਸਾਹਿਬ ਕੋ ਰਾਹ ਪੁੱਛਿਆ ਤੇ ਇਹਨਾਂ ਨੇ ਬੜੇ ਸਾਦਾ ਲਫ਼ਜ਼ਾਂ ਚ ਆਖਿਆ ਕਿ ਸੱਜੇ ਖੱਬੇ ਨਾ ਵੇਖਿਓ, ਬਸ ਨੱਕ ਦੀ ਸੇਧ ਨੂੰ ਸਿੱਧੇ ਹੀ ਟੁਰੇ ਜਾਓ ਤੇ ਅੱਗੇ ਦਫਤੂ ਨਾਮੀ ਪਿੰਡ ਆ ਜਾਏਗਾ ਜਿੱਥੇ ਉਹ ਗੁਰਦੁਆਰਾ ਵਾਕਿਆ ਹੈ। ਦਫਤੂ ਨਾਮੀ ਗਾਂਵ ਲਾਹੌਰ ਤੇ ਕਸੂਰ ਦੇ ਦਰਮਿਆਨ ਵਾਕਿਆ ਹੈ। ਇਹਦੇ ਤੱਕ ਸੜਕ ਫਿਰੋਜ਼ਪੁਰ ਰੋਡ ਤੋਂ ਹੁੰਦੀ ਹੋਈ ਲਲਿਆਣੀ, ਜਿਹਨੂੰ ਮੁਸਤਫਾਬਾਦ ਆਖਿਆ ਜਾਂਦਾ, ਉਹਦੇ ਲਾਗਿਓਂ ਲੰਘਦੀ ਹੈ। ਇਸ ਪਿੰਡ ਦੇ ਨਾਂ ਦੇ ਬਾਰੇ 'ਚ ਬਸ ਇੰਨਾ ਹੀ ਮਾਲੂਮ ਹੋ ਸਕਿਆ ਕਿ ਇਹ ਕਿਸੇ ਦਫਤੂ ਸਿੰਘ ਨਾਮੀ ਸ਼ਖਸ ਦੇ ਹਵਾਲੇ ਨਾਲ ਰੱਖਿਆ ਗਿਆ ਹੈ। ਦਫਤੂ ਸਿੰਘ ਜਿਨ੍ਹਾਂ ਪਿੰਡ ਵਾਲਿਆਂ ਦੇ ਦੂਸਰੇ ਵਸਨੀਕਾਂ ਨਾਲ ਮਿਲ ਕੇ ਕਿਸੇ ਬਰੂਨੀ ਹਮਲਾਵਰ ਦੇ ਖਿਲਾਫ ਮੁਜ਼ਾਹਮਤ ਕੀਤੀ ਸੀ। ਸੜਕ ਦੇ ਇਰਦ ਗਿਰਦ ਖੇਤ ਖਲਿਆਣ ਕਿੰਨੇ ਖੂਬਸੂਰਤ ਲੱਗ ਰਹੇ ਨੇ। ਦੋਨਾਂ ਤਰਫ ਖੇਤ, ਦਰਖਤਾਂ ਦੇ ਵਿੱਚ ਸੜਕ। ਵਾਹ ਵਾਹ, ਫਿਤਰਤ ਐਸੀ ਚੀਜ਼ ਦਾ ਹੀ ਨਾਂ ਹੈ। ਇਹ ਦੋ ਵੱਡ ਵਡੇਰੇ ਬਜ਼ੁਰਗ ਗੱਡੇ ਤੇ ਜਾ ਰਹੇ ਨੇ। ਪਹਿਲੇ ਇਹ ਗੱਡੇ ਪਿੰਡ ਦੇ ਹਰ ਘਰ ਵਿੱਚ ਹੁੰਦੇ ਸਨ। ਅੱਜ ਕੱਲ੍ਹ ਇਹਦੀ ਜਗ੍ਹਾ ਵੰਨ ਸਵੰਨੀਆਂ ਹੋਰ ਗੱਡੀਆਂ ਆ ਗਈਆਂ ਨੇ। ਇਹਨਾਂ ਕੋਲੋਂ ਵੀ ਟੀਮ ਮੈਂਬਰਸ ਨੇ ਕੋਈ ਰਾਹ ਦਾ ਪੁੱਛਿਆ ਹੈ। ਹੈਗਾ ਦੱਸੋ ਸਿੱਧੇ ਸੜਕ ਪੱਕੀ ਜਾਂਦੀ ਵਿੱਚ ਪਿੰਡ ਦੇ ਇਹੋ ਪੱਕੀ ਜਾਂਦੀ ਹੈ।
बिलाल आपका एक वीडियो में गिला था ना कि हम ऐसे ही मकाम पे गए जहाँ पे रोड्स अच्छी नहीं थी, सड़क बहुत ख़राब थी, गाड़ी को बड़े मसाइल आए। तो आज देखें किस गांव में हम गुजर हैं जिसकी सड़क पक्की है और बड़ी अच्छी लोकेशन, बहुत अच्छी है। ये बहुत अच्छा रोड है। ਬਈ ਗੱਲ ਤੇ ਠੀਕ ਹੈ। ਕੁਰੈਸ਼ੀ ਸਾਹਿਬ ਚੂਨੀਆਂ ਵਾਲੇ ਸਫ਼ਰ ਦਾ ਹਵਾਲਾ ਦੇ ਕੇ ਡਰਾਈਵਰ ਤੇ ਅਹਿਸਾਨ ਚੜਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਵੇਖ, ਅਗਰ ਉਦੋਂ ਅਸੀਂ ਕੱਚੇ ਰਸਤੇ ਤੇ ਗਏ ਸੀ ਤਾਂ ਹੁਣ ਪੱਕੇ ਰਸਤੇ ਤੇ ਵੀ ਆਏ ਗਏ ਨਾ। ਵੈਸੇ ਇੱਕ ਗੱਲ ਹੈ ਕਿ ਪੰਜਾਬ ਦੇ ਪਿੰਡਾਂ ਨੂੰ ਜਾਣ ਵਾਲੀਆਂ ਸੜਕਾਂ ਹੁਣ ਬਹੁਤ ਚੰਗੀ ਹਾਲਤ ਵਿੱਚ ਨੇ, ਲੇਕਿਨ ਇਹਦੇ ਬਾਵਜੂਦ ਹਲੇ ਵੀ ਕਈ ਪਿੰਡ ਅਜਿਹੇ ਨੇ ਜਿੱਥੇ ਸੜਕਾਂ ਨਹੀਂ। ਅਸੀਂ ਦੌਰਾਨੇ ਸਫ਼ਰ ਅਜਿਹੇ ਇਲਾਕਿਆਂ ਦੀ ਨਿਸ਼ਾਨਦੇਹੀ ਕਰਦੇ ਰਵਾਂਗੇ ਤੇ ਹੁਕਾਮੇ ਬਾਲਾ ਨੂੰ ਆਖਾਂਗੇ ਕਿ ਇਹਨਾਂ ਪਿੰਡਾਂ ਵੱਲ ਵੀ ਧਿਆਨ ਕਰੋ। ਇਹ ਖੋਤਾ ਗੱਡੀ ਵਾਲੇ ਨੇ ਵੀ ਕੋਈ ਰਾਹ ਸਮਝਾਇਆ ਹੈ। ਕਿੰਨਾ ਆ ਪਿੰਡ ਦੇ ਵਿੱਚ ਵੜ ਕੇ ਜਿੱਥੋਂ ਜਾ ਕੇ ਨਹੀਂ ਹੋ ਸਕਦਾ। ਅੱਗੇ ਕਿੰਨਾ ਕੇ ਮੈਂ ਕਿਹਾ ਇੱਥੋਂ ਹੋ ਸਕਦਾ ਤੁਹਾਨੂੰ ਮਨਾਰ ਦੇਖ ਪਵੇ। ਆ ਉਹ ਸਾਹਮਣੇ ਨਹੀਂ ਬੰਦਾ ਖੜਾ ਮੋਟਰਸਾਈਕਲ ਇੰਜ ਹੀ ਲੱਗੇ ਜੋ। ਠੀਕ ਹੋ ਗਿਆ ਚਾਚੂ। ਵੈਸੇ ਅਸੀਂ ਕਾਫੀ ਅੱਗੇ ਆ ਗਏ ਹਾਂ ਤੇ ਇਹਨਾਂ ਸਾਹਿਬ ਕੋਲੋਂ ਵੀ ਰਾਹ ਪੁੱਛ ਲੈਨੇ ਹਾਂ। ऐसे गुरुद्वारा है पुराना, किस साइड वो अपने सामने जा के खब्बे सामने आके खब्बे और सामने चौक नहीं। हाँ ਹੁਣ ਅਸੀਂ ਪਹੁੰਚ ਗਏ ਹਾਂ ਤਾਰੀਖੀ ਗੁਰਦੁਆਰੇ ਦੇ ਮਕਾਮ ਤੇ। ਇਹ ਵੇਖੋ, ਬਾਹਰੋਂ ਇਮਾਰਤ ਦੀ ਖੂਬਸੂਰਤ ਝਲਕ ਦਿਖਾਈ ਦੇ ਰਹੀ ਹੈ। ਇਜਾਜ਼ਤ ਲੈਣ ਦੇ ਮਾਹਰ ਕੁਰੈਸ਼ੀ ਸਾਹਿਬ ਅੰਦਰ ਦਾਖਲ ਹੋਣ ਵਾਸਤੇ ਆਪਣੀ ਮਿੱਠੀ ਜ਼ੁਬਾਨ ਦਾ ਸਹਾਰਾ ਲੈ ਰਹੇ ਨੇ। इजाजत भाई आप जाए अंदर। एक बंदा ही जाएगा, सिर्फ हम ज़्यादा नहीं जाएंगे, एक बंदा सारे जाएगा। जाओ, सारे चले चला पुछवा लें। भाई आए नहीं उन्होंने अंदर ना। ਇੱਕ ਮਹੱਲੇਦਾਰ ਨੂੰ ਅੰਦਰ ਘੱਲਿਆ ਹੈ ਤਾਂ ਕਿ ਗੁਰਦੁਆਰੇ ਦੀ ਇਜਾਜ਼ਤ ਲਈ ਜਾ ਸਕੇ। ਲਓ ਜੀ, ਕੁਰੈਸ਼ੀ ਸਾਹਿਬ ਦੀਆਂ ਕੋਸ਼ਿਸ਼ਾਂ ਰੰਗ ਲੈ ਆਈਆਂ ਤੇ ਇਜਾਜ਼ਤ ਮਿਲ ਗਈ। ਹੁਣ ਟੀਮ ਅਨਮੋਲ ਪੰਜਾਬੀ ਗੁਰਦੁਆਰੇ ਦੇ ਅੰਦਰ ਦਾਖਲ ਹੋ ਰਹੀ ਹੈ। ਹਾਏ ਹਾਏ, ਗੁਰਦੁਆਰੇ ਨੂੰ ਵੇਖ ਕੇ ਇਹਦੀਆਂ ਉਖੜੀਆਂ ਇੱਟਾਂ ਤੋਂ ਇਹਦੇ ਲੰਘੇ ਵੇਲੇ ਦੀ ਅਕਾਸੀ ਹੋ ਰਹੀ ਹੈ। ਇਸ ਗੁਰਦੁਆਰੇ ਨੂੰ ਗੁਰਦੁਆਰਾ ਦਫਤੂ ਆਖਿਆ ਜਾਂਦਾ ਹੈ। ਆਖਿਆ ਜਾਂਦਾ ਹੈ ਕਿ ਵੰਡ ਤੋਂ ਪਹਿਲਾਂ ਇਸ ਪਿੰਡ ਵਿੱਚ ਸਿੱਖ ਬਰਾਦਰੀ ਕਸਰਤ ਨਾਲ ਰਹਿੰਦੀ ਸੀ। ਇਸ ਗੁਰਦੁਆਰੇ ਦੇ ਬਾਰੇ ਜੋ ਸਾਨੂੰ ਪਤਾ ਲੱਗ ਸਕਿਆ ਉਹ ਇਹ ਵੇ ਕਿ ਇਹਦੀ ਤਾਮੀਰ ਮਕਾਮੀ ਸਿੱਖ ਬਰਾਦਰੀ ਨੇ ਲੋਕਾਂ ਨੇ ਕੀਤੀ ਸੀ ਔਰ ਇਹਦੀ ਤਾਮੀਰ ਵਿੱਚ ਆਉਣ ਵਾਲਾ ਖਰਚਾ ਜ਼ਿਆਦਾਤਰ ਇੱਕ ਖਾਤੂਨ ਸਰਦਾਰਨੀ ਬੀਬੀ ਈਸ਼ਰ ਕੌਰ ਨੇ ਬਰਦਾਸ਼ਤ ਕੀਤਾ ਸੀ। ਇਸ ਗੁਰਦੁਆਰੇ ਲਈ 80 ਮਰਬੇ ਜ਼ਮੀਨ ਵੀ ਇਹਦੇ ਨਾਮੇ ਕੀਤੀ ਗਈ ਸੀ, ਜਿਹਦੀ ਆਮਦਨੀ ਇਸ ਗੁਰਦੁਆਰੇ ਦੀ ਦੇਖਭਾਲ ਵਾਸਤੇ ਸਰਫ ਕੀਤੀ ਜਾਂਦੀ ਸੀ। ਇਹ ਗੁਰਦੁਆਰਾ ਇੱਕ ਬੜੀ ਵਸੀ ਹਵੇਲੀ ਵਿੱਚ ਕਾਇਮ ਕੀਤਾ ਗਿਆ ਸੀ, ਜਿਹਦੇ ਆਸਾਰ ਹੁਣ ਇੱਕ ਖੰਡਰ ਦੀ ਸੂਰਤ ਵਿੱਚ ਦਿਖਾਈ ਦੇ ਰਹੇ ਨੇ। ਨਾਜ਼ਰੀਨ, ਇਸ ਗੁਰਦੁਆਰੇ ਦੇ ਬਾਰੇ ਵਿੱਚ ਸਿੱਖਾਂ ਦੇ ਤਾਰੀਖੀ ਹਵਾਲਿਆਂ ਤੋਂ ਮਾਲੂਮ ਹੋਇਆ ਕਿ ਇਸ ਮਕਾਮ ਤੇ ਮਾਰੂਫ ਸੂਫੀ ਬਜ਼ੁਰਗ ਹਜ਼ਰਤ ਬਾਬਾ ਬੁੱਲੇ ਸ਼ਾਹ ਨੇ ਪਨਾਹ ਲਈ ਸੀ। ਇਹ ਤੇ ਤੁਸੀਂ ਜਾਣਦੇ ਹੋ ਨਾ ਕਿ ਬਾਬਾ ਬੁੱਲੇ ਸ਼ਾਹ ਇੱਕ ਮਲਾਮਤੀ ਸੂਫੀ ਦੇ ਤੌਰ ਤੇ ਜਾਣੇ ਜਾਂਦੇ ਸਨ। ਉਹਨਾਂ ਦੀ ਸ਼ਾਇਰੀ ਤੇ ਫਲਸਫਾ ਉਹਨਾਂ ਦੇ ਦੌਰ ਦੇ ਰਵਾਇਤੀ ਮਜ਼ਹਬੀ ਤੇ ਜ਼ਾਤ-ਪਾਤ ਦੇ ਰਾਜ ਅਸੂਲਾਂ ਤੋਂ ਬਗਾਵਤ ਦੀ ਅਲਾਮਤ ਸਮਝਿਆ ਜਾਂਦਾ ਸੀ। ਉਹਨਾਂ ਦੀ ਸ਼ਾਇਰੀ ਵਿੱਚ ਇਨਸਾਨੀ ਮਸਾਵਾਤ, ਮੁਹੱਬਤ ਤੇ ਰੂਹਾਨੀ ਤਜਰਬਿਆਂ ਤੇ ਜ਼ੋਰ ਦਿੱਤਾ ਗਿਆ। ਐਸੇ ਵਜ੍ਹਾ ਨਾਲ ਬਾਜ਼ ਲੋਕ ਉਹਨਾਂ ਨੂੰ ਪਸੰਦ ਨਹੀਂ ਸਨ ਕਰਦੇ। ਕਈ ਕੰਮ ਅਕਲ ਤੇ ਬਾਬਾ ਬੁੱਲੇ ਸ਼ਾਹ ਦੇ ਇੰਨੇ ਵੈਰੀ ਹੋ ਗਏ ਤੇ ਉਹਨਾਂ ਦੀ ਜਾਨ ਦੇ ਦੁਸ਼ਮਣ ਬਣ ਗਏ। ਇਸੇ ਪਰੋਂ ਬਾਬਾ ਬੁੱਲੇ ਸ਼ਾਹ ਨੂੰ ਆਪਣਾ ਇਲਾਕਾ ਛੱਡ ਕੇ ਲਾਹੌਰ ਤੇ ਕਸੂਰ ਦੇ ਲਾਗੇ ਇਸ ਦਫਤੂ ਪਿੰਡ ਦੇ ਗੁਰਦੁਆਰੇ ਵਿੱਚ ਪਨਾਹ ਲੈਣੀ ਪਈ। ਦਫਤੂ ਪਿੰਡ ਦੇ ਇਸ ਗੁਰਦੁਆਰੇ ਵਿੱਚ ਬਾਬਾ ਜੀ ਨੂੰ ਨਾ ਸਿਰਫ ਪਨਾਹ ਮਿਲੀ ਬਲਕਿ ਲੋਕਾਂ ਨੇ ਇਹਨਾਂ ਦੀ ਹਿਫਾਜ਼ਤ ਵੀ ਕੀਤੀ, ਕਿਉਂਕਿ ਬਾਬਾ ਬੁੱਲੇ ਸ਼ਾਹ ਨੂੰ ਮੰਨਣ ਵਾਲਿਆਂ ਵਿੱਚ ਮੁਸਲਮਾਨ ਹੀ ਨਹੀਂ, ਹਿੰਦੂ ਤੇ ਸਿੱਖ ਬਰਾਦਰੀ ਦੇ ਲੋਕ ਵੀ ਸ਼ਾਮਲ ਸਨ। ਇਸ ਹਵਾਲੇ ਨਾਲ ਸਿੱਖ ਮਤ ਦੇ ਨਵੇਂ ਗੁਰੂ ਤੇਗ ਬਹਾਦਰ ਜੀ ਤੋਂ ਮੁਨਸਲਿਕ ਇੱਕ ਤਾਰੀਖੀ ਵਾਕਿਆ ਵੀ ਬਿਆਨ ਕੀਤਾ ਜਾਂਦਾ ਹੈ, ਜਿਹਦੇ ਵਿੱਚ ਉਹਨਾਂ ਨੂੰ ਔਰੰਗਜ਼ੇਬ ਆਲਮਗੀਰ ਦੇ ਦੌਰੇ ਹਕੂਮਤ ਵਿੱਚ ਸਿਰ ਲਾ ਕੇ ਸਜ਼ਾਏ ਮੌਤ ਦਿੱਤੀ ਗਈ ਸੀ ਤੇ ਹਜ਼ਰਤ ਬਾਬਾ ਬੁੱਲੇ ਸ਼ਾਹ ਨੇ ਆਪਣੇ ਕਲਾਮ ਰਾਹੀਂ ਤੇਗ ਬਹਾਦਰ ਜੀ ਦੀ ਹਮਾਇਤ, ਉਹਨਾਂ ਦੀ ਬਹਾਦਰੀ ਦੀ ਬੜੀ ਤਾਰੀਫ ਕੀਤੀ। ਕਿਧਰੇ ਚੋਰ ਹੋ, ਕਿਧਰੇ ਕਾਜ਼ੀ ਹੋ, ਕਿਥੇ ਮਿੰਬਰ ਤੇ ਬਹਿ ਵਾਜ਼ੀ ਹੋ, ਕਿਥੇ ਤੇਗ ਬਹਾਦਰ ਗਾਜ਼ੀ ਹੋ, ਆਪੇ ਆਪਣਾ ਕਟਕ ਚੜਾਈ ਦਾ, ਹੁਣ ਕਿਸਥੇ ਆਪ ਛਪਾਈ ਦਾ। ਗੁਰਦੁਆਰੇ ਦੀ ਇੱਕ ਇੱਕ ਇੱਟ ਆਪਣੀ ਤਾਰੀਖੀ ਅਹਿਮੀਅਤ ਤੇ ਲੰਘੇ ਵੇਲੇ ਦੀ ਆਪ ਗਵਾਹੀ ਦੇ ਰਹੀ ਹੈ। ਇਹਦਾ ਮਰਕਜ਼ੀ ਗੁੰਬਦ ਤੇ ਵੱਡਾ ਹਾਲ ਹੁਣ ਬਸ ਆਪਣੇ ਸਹਾਰੇ ਖੜਾ ਹੈ। ਹਾਲ ਦੇ ਅੰਦਰ ਵਾਲੇ ਹਿੱਸੇ ਤੇ ਮੱਧਮ
ਮਗਰ ਫੇਰ ਵੀ ਕੁਝ ਫਰੈਸਕੋ ਆਰਟ ਦੇ ਚਿਰਾਗਦਾਨ ਮੌਜੂਦ ਨੇ, ਪਰ ਉਹਦੇ ਉੱਤੇ ਕੋਈ ਚਿਰਾਗ ਜਲਾਉਣ ਵਾਲਾ ਮੌਜੂਦ ਨਹੀਂ। ਇਹ ਵੇਖੋ ਇਮਾਰਤ ਦਾ ਕਦੀਮ ਦਰਵਾਜ਼ਾ, ਇੱਕ ਪਾਸੇ ਸਤੂਨ ਜਿਹਦੇ ਨਾਲ ਢੋਲ ਲਾ ਕੇ ਪਤਾ ਨਹੀਂ ਕਿੰਨੇ ਅਕੀਦਤਮੰਦ ਰੂਹਾਨੀ ਸਕੂਨ ਹਾਸਲ ਕਰਦੇ ਹੋਣਗੇ। ਜਨਾਬ ਤੁਹਾਡਾ ਨਾਂ ਕੀ ਹੈ? ਮੇਰਾ ਨਾਮ ਸ਼ਬੀਰ ਅਹਿਮਦ। ਤੇ ਤੁਸੀਂ ਇੱਥੇ ਦੇ ਰਹਿਸ਼ੀ ਹੋ? ਹਾਂਜੀ, ਇੱਥੋਂ ਦਾ ਸੀ। ਤੇ ਇਹ ਕਦੋਂ ਦਾ ਵੇਖ ਰਹੇ ਹੋ ਤੁਸੀਂ, ਯਾਨੀ ਕਦੋਂ ਦੇ ਤੁਸੀਂ ਇੱਥੇ ਹੈਗੇ ਹੋ ਤੇ ਕਦੋਂ ਇਹ ਵੇਖਿਆ ਤੁਸੀਂ? ਅਸੀਂ ਸਰ ਤਕਰੀਬਨ ਜਦੋਂ ਪਾਕਿਸਤਾਨ ਦੇ ਸਰ ਬਣੇ ਉਦੋਂ ਦੇ ਆਏ ਆ, ਕਲਸੀਆਂ ਆਏ ਤੋਂ ਆਏ ਪਿੱਛੇ। ਕਲਸਿਆਂ? ਹਾਂਜੀ, ਕਲਸੀਆਂ ਵਾਲਾ ਇੰਡੀਆ 'ਚ, ਇੰਡੀਆ ਫਿਰੋਜ਼ਪੁਰ ਦੇ ਨਾਲ ਹੀ। ਫਿਰੋਜ਼ਪੁਰ ਦੇ ਨਾਲ ਇਲਾਕੇ ਤੁਸੀਂ ਮਹਾਜਰ ਹੈਗੇ? ਨਹੀਂ, ਮਾਜਰ ਹੈਗੇ। ਅੱਛਾ। ਤੇ ਜਦੋਂ ਤੁਸੀਂ ਸ਼ਿਫਟ ਹੋਈ, ਤੁਹਾਡੀ ਫੈਮਿਲੀ ਜ਼ਾਹਿਰ ਹੈ ਮੁਹਾਜਰ ਨੂੰ ਸ਼ਿਫਟ ਕੀਤਾ, ਮਹਾਜਰੀਨ ਨੂੰ, ਤੇ ਇਹ ਕਿਸ ਹਾਲਤ ਵਿੱਚ ਹੈਗਾ ਸੀ? ਇਹ ਅੱਛੀ ਹਾਲਤ ਵਿੱਚ ਹੈਗਾ ਸੀ। ਅੱਛਾ, ਤੇ ਕੀ ਡਿਜ਼ਾਈਨ ਸੀ ਉੱਤੇ ਜੇ ਤੁਸੀਂ ਦੱਸ ਇਹਦਾ ਰਹੇ? ਨਕਸ਼ਾ ਬਹੁਤ ਅੱਛਾ ਹੈ, ਬਹੁਤ ਪਿਆਰਾ ਸੀ, ਪਰ ਇਹਦੀ ਹਿਫਾਜ਼ਤ ਨਹੀਂ ਹੋ ਸਕੀ। ਹਾਂ, ਕਿਸੇ ਵੀ ਚੀਜ਼ਾਂ ਚੀਜ਼ ਜਿਹੜੀਆਂ ਨੇ ਉਹਦੀ ਹਿਫਾਜ਼ਤ ਹੋਵੇ ਤੇ ਉਹ ਬਿਹਤਰ ਹੈ। ਬਿਲਕੁਲ। ਤੇ ਇਹਦੇ ਉੱਤੇ ਕੀ ਲੱਗਿਆ ਸੀ? ਬਣਿਆ ਸੀ ਗੋਲ ਜਿਹਾ, ਇੱਕ ਥੱਲੇ ਸੀ, ਇੱਕ ਫਿਰ ਉੱਤੇ ਸੀ, ਤਿੰਨ ਬਣੇ ਸੀ ਛੋਟੇ। ਅੱਛਾ। ਇੱਕ ਵੱਡਾ, ਇੱਕ ਛੋਟਾ, ਉਹ ਉੱਤੇ ਇੱਕ ਛੋਟਾ ਜਿਹਾ ਅਲਾਮਤ ਕੋਈ ਬਣੀ ਹੋਈ ਸੀ? ਗੁੰਬਦ ਜਿਹਾ ਬਣਿਆ ਸੀ। ਅੱਛਾ। ਤੇ ਸੁਨਹਿਰੀ ਰੰਗ ਦਾ ਸੀ ਤੇ ਆਂਦੇ ਸੀ ਤਾਂਬਾ ਹੈ, ਉਹ ਫਿਰ ਚੋਰਾਂ ਨੇ ਲਾ ਲਿਆ। ਇਸ ਗੁਰਦੁਆਰੇ ਨੂੰ ਔਰੰਗਜ਼ੇਬ ਆਲਮਗੀਰ ਦੇ ਦੌਰ ਤੋਂ ਲੈ ਕੇ ਤਕਸੀਮ ਹਿੰਦ ਤੱਕ ਪਤਾ ਨਹੀਂ ਕਿੰਨੀ ਮਰਤਬਾ ਦੁਬਾਰਾ ਬਣਾਇਆ ਗਿਆ। ਇਸੇ ਵਜ੍ਹਾ ਨਾਲ ਇਹ ਗੁਰਦੁਆਰਾ ਨਿੱਕੀਆਂ ਤੇ ਵੱਡੀਆਂ ਇੱਟਾਂ ਦੀ ਤਾਮੀਰ ਦਾ ਇਮਤਜ਼ਾਜ ਹੈ। ਇਸ ਗੁਰਦੁਆਰੇ ਦੀ ਬਹਾਲੀ ਹੋਣੀ ਚਾਹੀਦੀ ਹੈ। ਇਹ ਇੱਕ ਤਾਰੀਖੀ ਵਿਰਸਾ ਹੈ। ਇਹਦੇ ਜ਼ਰੀਏ ਅਸੀਂ ਇਸ ਖਿੱਤੇ ਵਿੱਚ ਸਿੱਖ ਮਤ ਦੇ ਮੁਤਲਕ ਮਜ਼ਹਬੀ ਸਿਆਹਤ ਨੂੰ ਫਰੋਗ ਦੇ ਸਕਨੇ ਹਾਂ। ਹੁਣ ਟੀਮ ਅਨਮੋਲ ਪੰਜਾਬੀ ਆਪਣੀ ਅਗਲੀ ਮੰਜ਼ਿਲ ਤਰਗੇ ਗਾਉਂ ਵੱਲ, ਜਿਹੜਾ ਇੰਡੀਆ ਪਾਕਿਸਤਾਨ ਦੇ ਬਾਰਡਰ ਦੇ ਲਾਗੇ ਹੈ, ਉਧਰ ਚੱਲ ਪਈ ਹੈ। ਐਨਕ ਵਾਲੇ ਬਾਬਾ ਜੀ ਕੋ ਰਾਹ ਸਮਝਾ ਰਹੇ ਨੇ। ਇੱਥੇ ਇੱਕ ਗੁਰਦੁਆਰਾ ਹੈਗਾ? ਹੈਗਾ ਹਾਂਜੀ, ਉਹ ਬਿਲਕੁਲ ਇੱਕ ਉੱਚਾ ਲੰਮਾ ਜਿਹਾ ਹੈਗਾ। ਉਹ ਕਿਸ ਪਾਸੇ ਜਾਈਏ ਤੇ ਆ ਜਾਏਗਾ? ਇਹ ਜਾਓਗੇ ਨਾ, ਅੱਗੇ ਆਏਗਾ ਰਸਤਾ ਇੰਜ, ਅੱਛਾ, ਅੱਗੇ ਜਾ ਕੇ ਪੁੱਛ ਲੈਣਾ, ਅੱਡਾ ਸਾਰਾ ਨਿਕਲ ਜਾਣਾ। ਠੀਕ। ਅੱਗੇ ਜਾ ਕੇ ਆਏ ਮੁੜ ਜਾਣਾ, ਉਹ ਫਿਰ ਸਿੱਧਾ ਗੁਰਦੁਆਰੇ ਤੇ ਅੱਗੇ ਠੇਹ ਤੇ ਚੜ੍ਹ ਕੇ ਅੱਗੇ ਪੈਦਲ ਜਾਣਾ ਪੈਣਾ। ਚਲ ਭਾਵੇਂ ਠੇਹ ਦੇ ਉੱਤੇ ਚੜ੍ਹ ਕੇ ਵੇਖ ਲਿਆ। ਚਲੇ ਜਿੱਥੇ। ਬਹੁਤ ਮਿਹਰਬਾਨੀ ਕਰਦੇ, ਬਹੁਤ ਮਿਹਰਬਾਨੀ। ਇਨ੍ਹਾਂ ਬਜ਼ੁਰਗਾਂ ਦੀ ਰਹਿਨੁਮਾਈ ਦੀ ਰੋਸ਼ਨੀ ਵਿੱਚ ਟੀਮ ਹੁਣ ਉਸ ਪਾਸੇ ਟੁਰ ਪਈ ਹੈ। ਅਸੀਂ ਕਾਫੀ ਅੱਗੇ ਲੰਘ ਆਏ ਹਾਂ, ਪਰ ਉਹ ਜਗ੍ਹਾ ਨਹੀਂ ਮਿਲ ਰਹੀ ਜਿੱਧਰੋਂ ਗੁਰਦੁਆਰੇ ਨੂੰ ਰਾਹ ਜਾਂਦਾ ਹੈ। ਇਹ ਝੂਲੇ ਵਾਲੇ ਭਾਈ ਨੂੰ ਰਾਹ ਪੁੱਛਨੇ ਆ, ਸ਼ਾਇਦ ਇਹਨੂੰ ਪਤਾ ਹੋਵੇ। ਇੱਕ ਵਾਰ ਗੁਰਦੁਆਰਾ ਹੈ, ਖਲੋਤਾ ਹੋਇਆ ਬਹੁਤ ਵੱਡੇ ਮੈਦਾਨ ਵਿੱਚ। ਪਿੱਛੇ ਕਬਰਸਤਾਨ ਇਹ ਪਿੱਛੇ ਵਾਲੀ ਸਾਈਡ ਤੋਂ। ਅੱਛਾ, ਇਧਰੋਂ ਪਿੱਛੋਂ ਇਸ ਸੜਕ ਤੋਂ ਹੀ ਵਾਪਸ ਜਾਈਏ ਨਾ? ਪਿੱਛੇ ਚਲੇ ਜਾਓ, ਰਾਹ ਦੇ ਬਣਾ ਕਬਰਸਤਾਨ। ਠੀਕ। ਇਹਨਾਂ ਸਾਹਿਬ ਨੇ ਵੀ ਰਸਤਾ ਦੱਸਿਆ ਹੈ, ਵੇਖਦੇ ਆ ਹਜੇ ਕਿੰਨਾ ਕੁ ਅੱਗੇ ਜਾਣਾ ਪੈਂਦਾ ਹੈ। ਇਹ ਕੱਚਾ ਰਸਤਾ ਮਿਲਿਆ ਹੈ ਜਿਹੜਾ ਇਸ ਪਿੰਡ ਨੂੰ ਜਾਂਦਾ ਹੈ ਜਿੱਧਰ ਗੁਰਦੁਆਰਾ ਕਾਇਮ ਹੈ। ਵਾਹ ਵਾਹ, ਗੁਰਦੁਆਰਾ ਤੇ ਉਹ ਦੂਰ ਨਜ਼ਰ ਆ ਰਿਹਾ ਹੈ, ਪਰ ਅੱਗੇ ਗੱਡੀ ਨਹੀਂ ਜਾ ਸਕਦੀ। ਹੁਣ ਕੁਰੈਸ਼ੀ, ਸ਼ਨਾਵਰ ਤੇ ਬਿਲਾਲ ਨੂੰ ਪੈਦਲ ਹੀ ਟੁਰਨਾ ਪਵੇਗਾ।
ਇਹ ਖੇਤਾਂ ਵਿੱਚੋਂ ਕੱਚੇ ਪੱਕੇ ਰਾਹਾਂ ਤੋਂ ਹੁੰਦੀ ਹੋਈ ਟੀਮ ਅੱਗੇ ਵਧ ਰਹੀ ਹੈ। ਇਸ ਗੁਰਦੁਆਰੇ ਦੀ ਤਾਰੀਖ ਸਿੱਖ ਮਜ਼ਹਬ ਦੇ ਤੀਸਰੇ ਗੁਰੂ ਅਮਰਦਾਸ ਜੀ ਦੇ ਨਾਲ ਜੁੜੀ ਹੋਈ ਹੈ। ਇਸ ਗੁਰਦੁਆਰੇ ਨੂੰ ਗੁਰਦੁਆਰਾ ਤੀਸਰੀ ਪਾਤਸ਼ਾਹੀ ਜਾਰੀ ਸਾਹਿਬ ਵੀ ਕਿਹਾ ਜਾਂਦਾ ਹੈ। ਇਹ ਗੁਰਦੁਆਰਾ ਲਾਹੌਰ ਤੋਂ 51 ਕਿਲੋਮੀਟਰ ਦੂਰ ਤਰਗਏ ਨਾਮੀ ਪਿੰਡ ਦੇ ਮਜ਼ਾਫਾਤ ਵਿੱਚ ਵਾਕਿਆ ਹੈ। ਰਵਾਇਤ ਦੇ ਮੁਤਾਬਕ ਗੁਰੂ ਅਮਰਦਾਸ ਜੀ ਨੇ ਜਦੋਂ ਕਸੂਰ ਤੇ ਉਹਦੇ ਨਜ਼ਦੀਕੀ ਇਲਾਕਿਆਂ ਦਾ ਦੌਰਾ ਕੀਤਾ ਤੇ ਇਸ ਮੁਕਾਮ ਤੇ ਆ ਕੇ ਉਹਨਾਂ ਨੇ ਕਈ ਦਿਨ ਤੱਕ ਕਿਆਮ ਕੀਤਾ। ਉਹਨਾਂ ਦੀ ਯਾਦ ਵਿੱਚ ਇਹ ਗੁਰਦੁਆਰਾ ਤਾਮੀਰ ਕੀਤਾ ਗਿਆ ਸੀ। ਕਿਹਾ ਜਾਂਦਾ ਹੈ ਕਿ ਤਕਸੀਮੇ ਬਰੇ ਸਗੀਰ ਤੋਂ ਪਹਿਲਾਂ ਇਸ ਗੁਰਦੁਆਰੇ ਦੇ ਮੁਕਾਮ ਤੇ ਵਿਸਾਖੀ ਦਾ ਮੇਲਾ ਵੀ ਬਕਾਇਦਗੀ ਨਾਲ ਮਨਾਇਆ ਜਾਂਦਾ ਸੀ। ਬਹਰਹਾਲ ਹੁਣ ਤੇ ਗੁਰਦੁਆਰਾ ਮਾਜ਼ੀ ਦੀ ਇੱਕ ਯਾਦ ਹੀ ਬਣ ਕੇ ਰਹਿ ਗਿਆ ਹੈ। ਗੁਰਦੁਆਰਾ ਜਾਰੀ ਸਾਹਿਬ ਦੀ ਤਾਰੀਖੀ ਇਮਾਰਤ ਸਦੀਆਂ ਦੀ ਤਹਿਜ਼ੀਬੀ ਤੇ ਮਜ਼ਹਬੀ ਰਵਾਇਤ ਦੀ ਇੱਕ ਜ਼ਿੰਦਾ ਮਿਸਾਲ ਹੈ। ਇਹ ਸਿਰਫ ਇੱਕ ਇਮਾਰਤ ਹੀ ਨਹੀਂ ਬਲਕਿ ਅਕੀਦਤਮੰਦਾਂ ਲਈ ਇੱਕ ਮੁਕੱਦਸ ਮੁਕਾਮ, ਤਾਰੀਖ ਦੇ ਵਰਕਿਆਂ ਦਾ ਇੱਕ ਰੋਸ਼ਨ ਬਾਬ ਤੇ ਇਸ ਖਿੱਤੇ ਦੇ ਸਕਾਫਤੀ ਵਿਰਸੇ ਦਾ ਇੱਕ ਅਨਮੋਲ ਮੋਤੀ ਹੈ। ਇਹਦੀਆਂ ਦੀਵਾਰਾਂ ਵਿੱਚੋਂ ਸੈਂਕੜਾਂ ਬਰਸ ਪੁਰਾਣੇ ਕਿੱਸੇ ਸੁਣਾਈ ਦਿੰਦੇ ਨੇ। ਇਹ ਇਮਾਰਤ ਸਿਰਫ ਸਿੱਖ ਬਰਾਦਰੀ ਦੀ ਨਹੀਂ ਬਲਕਿ ਇਸ ਖਿੱਤੇ ਦੇ ਵਸਨੀਕਾਂ ਦਾ ਇੱਕ ਮੁਸ਼ਤਰਕਾ ਵਿਰਸਾ ਹੈ। ਟੀਮ ਹੁਣ ਕਸੂਰ ਲਈ ਰਵਾਨਾ ਹੋ ਰਹੀ ਹੈ, ਜਿੱਧਰੋਂ ਦੀ ਅਗਲੀ ਮੰਜ਼ਿਲ ਹੈ ਹਜ਼ਰਤ ਬਾਬਾ ਬੁੱਲੇ ਸ਼ਾਹ ਰਹਿਮਤੁल्लाह अलैह ਦਾ ਮਜ਼ਾਰ। ਸੈਯਦ ਮੁਹੰਮਦ ਅਬਦੁੱਲਾ ਸ਼ਾਹ ਅਲ ਮਾਰੂਫ ਬਾਬਾ ਬੁੱਲੇ ਸ਼ਾਹ 1680 ਵਿੱਚ ਉਸ ਵੇਲੇ ਦੀ ਰਿਆਸਤ ਬਹਾਵਲਪੁਰ ਦੇ ਇੱਕ ਪਿੰਡ ਉੱਚ ਸ਼ਰੀਫ ਵਿੱਚ ਪੈਦਾ ਹੋਏ। ਉਹਨਾਂ ਦੇ ਆਬਾਓ ਜਦਾਦ ਬੁਖਾਰਾ ਤੋਂ ਹਿਜਰਤ ਕਰਕੇ ਇੱਥੇ ਆਬਾਦ ਹੋਏ ਸਨ। ਬਾਬਾ ਬੁੱਲੇ ਸ਼ਾਹ ਦੇ ਵਾਲਿਦ ਦਾ ਨਾਮ ਸੈਯਦ ਸਖੀ ਮੁਹੰਮਦ ਸੀ, ਜਿਹੜੇ ਇੱਕ ਦਰਵੇਸ਼ ਮਨੁਸ਼ ਇਨਸਾਨ ਸਨ। ਫਿਕਰੇ ਮੁਆਸ਼ ਵਿੱਚ ਆਪ ਦੀ ਪੈਦਾਇਸ਼ ਦੇ ਥੋੜੇ ਅਰਸੇ ਬਾਅਦ ਆਪ ਦੇ ਵਾਲਿਦ ਉੱਚ ਸ਼ਰੀਫ ਤੋਂ ਮਿੰਟ ਕੁਮਰੀ, ਜਿਹਨੂੰ ਹੁਣ ਸਾਈਵਾਲ ਆਖਿਆ ਜਾਂਦਾ ਹੈ, ਉਹਦੇ ਲਾਗੇ ਇੱਕ ਪਿੰਡ ਮਲਕਵਾਲ ਆ ਗਏ। ਕੁਝ ਅਰਸੇ ਬਾਅਦ ਕਸੂਰ ਦੇ ਇੱਕ ਪਿੰਡ ਪਾਂਡੋ ਕੇ ਪੱਟੀਆਂ ਦਾ ਇੱਕ ਬੰਦਾ ਕਿਸੇ ਕੰਮ ਲਈ ਮਲਕਵਾਲ ਆਇਆ ਤੇ ਉਹਦੀ ਮੁਲਾਕਾਤ ਆਪ ਦੇ ਵਾਲਿਦ ਮੁਹਤਰਮ ਨਾਲ ਹੋਈ। ਉਹ ਉਹਨਾਂ ਦੀ ਦਰਵੇਸ਼ੀ ਤੇ ਇਲਮੋ ਦਾਨਿਸ਼ ਨੂੰ ਵੇਖ ਕੇ ਉਹਨਾਂ ਨੂੰ ਆਪਣੇ ਨਾਲ ਹੀ ਪਿੰਡ ਲੈ ਗਿਆ, ਜਿੱਥੇ ਆਪ ਦੇ ਵਾਲਿਦ ਮੁਹਤਰਮ ਨੇ ਪਿੰਡ ਦੀ ਮਸਜਿਦ ਦੀ ਇਮਾਮਤ ਸੰਭਾਲ ਲਈ ਤੇ ਪਿੰਡ ਦੇ ਬਾਲਾਂ ਨੂੰ ਕੁਰਾਨ ਸ਼ਰੀਫ ਪੜ੍ਹਾਉਣ ਦਾ ਸਿਲਸਿਲਾ ਵੀ ਸ਼ੁਰੂ ਕਰ ਦਿੱਤਾ। ਬੁੱਲੇ ਸ਼ਾਹ ਦਾ ਬਚਪਨ ਪਾਂਡੋਕੇ ਦੇ ਵਿੱਚ ਆਪਣੇ ਵਾਲਿਦ ਦੀ ਦੇਖਭਾਲ 'ਚ ਗੁਜ਼ਰਿਆ ਤੇ ਉਹਨਾਂ ਨੇ ਇਬਤਦਾਈ ਤਾਲੀਮ ਵੀ ਆਪਣੇ ਵਾਲਿਦ ਮੁਹਤਰਮ ਕੋ ਹਾਸਲ ਕੀਤੀ। ਇਸ ਲਈ ਪਾਂਡੋਕੇ ਦੀ ਮਸਜਿਦ ਨੂੰ ਆਪ ਦੀ ਪਹਿਲੀ ਦਰਸਗਾਹ ਕਿਹਾ ਜਾਂਦਾ ਹੈ। ਸੈਯਦ ਮੁਹੰਮਦ ਅਬਦੁੱਲਾ ਸ਼ਾਹ ਨੇ ਬੁੱਲੇ ਸ਼ਾਹ ਦਾ ਨਾਂ ਆਪਣੇ ਲਈ ਆਪ ਪਸੰਦ ਕੀਤਾ ਸੀ। ਬੁੱਲਾ ਯਾਨੀ ਭੁੱਲਿਆ ਹੋਇਆ, ਮਤਲਬ ਅਨਾਦ ਦੀ ਨਫੀ ਕਰਕੇ ਆਪਣੀ ਜ਼ਾਤ ਨੂੰ ਭੁੱਲ ਜਾਣਾ। ਉਹ ਆਪਣੀ ਸ਼ਾਇਰੀ ਵਿੱਚ ਤਖੱਲਸ ਬੁੱਲਾ ਹੀ ਇਸਤੇਮਾਲ ਕਰਦੇ ਸਨ ਔਰ ਅੱਜ ਵੀ ਲੋਕ ਉਹਨਾਂ ਨੂੰ ਬਾਬਾ ਬੁੱਲੇ ਸ਼ਾਹ ਦੇ ਨਾਂ ਨਾਲ ਹੀ ਯਾਦ ਕਰਦੇ ਨੇ। ਬਾਬਾ ਬੁੱਲੇ ਸ਼ਾਹ ਮੁਗਲਿਆ ਸਲਤਨਤ ਦੇ ਅਰੂਜ ਦੇ ਦੌਰ ਵਿੱਚ ਪੈਦਾ ਹੋਏ ਤੇ ਪਲੇ ਬੜੇ। ਬੁੱਲੇ ਸ਼ਾਹ ਔਰੰਗਜ਼ੇਬ ਆਲਮਗੀਰ ਦੇ ਦੌਰ ਦੀ ਬਿਲਾ ਵਜ੍ਹਾ ਮਜ਼ਹਬੀ ਜਨੂਨੀਅਤ ਤੇ ਖਾਨਾ ਜੰਗੀ ਦੇ ਬਹੁਤ ਖਿਲਾਫ ਸਨ। ਆਪ ਦਰਵੇਸ਼ ਸਿਫਤ ਇਨਸਾਨ ਸਨ ਤੇ ਮਸਾਵਾਤ, ਬਾਹਮੀ ਹਮਦਰਦੀ ਤੇ ਇਨਸਾਨ ਦੋਸਤੀ ਦੇ ਕਾਇਲ ਸਨ। ਬੁੱਲੇ ਸ਼ਾਹ ਜ਼ਾਤ ਪਾਤ, ਰੰਗ, ਨਸਲ, ਦੀਨ, ਮਜ਼ਹਬ, ਜਿਨਸ, ਇਨਸਾਨੀ ਤਫਰੀਕ ਨੂੰ ਇੰਤਹਾਈ ਬੁਰਾ ਸਮਝਦੇ ਸਨ। ਇਸੇ ਵਾਸਤੇ ਆਪਣੇ ਵਕਤ ਦੇ ਬਾਗੀ ਤੇ ਇਨਕਲਾਬੀ ਕਹਿਲਾਏ। ਬੁੱਲੇ ਸ਼ਾਹ ਮੁਨਾਫਕਤ ਦੇ ਸਖਤ ਖਿਲਾਫ ਸਨ ਤੇ ਮੁੱਲਾਂ ਤੇ ਪੰਡਤਾਂ ਦੇ ਘੜੇ ਰਾਮ ਰਹੀਮ ਦੇ ਪੁਰਾਣੇ ਝਗੜਿਆਂ ਨੂੰ ਬੇਮਾਨੀ ਕਰਾਰ ਦੇ ਕੇ ਰੱਦ ਕਰਦੇ ਰਹੇ। ਇਸੇ ਵਜ੍ਹਾ ਨਾਲ ਆਪ ਆਪਣੇ ਵਕਤ ਦੇ ਮਜ਼ਹਬੀ ਸ਼ਿੱਦਤ ਪਸੰਦਾਂ ਦੀ ਤਨਕੀਦ ਤੇ ਤਜ਼ਲੀਲ ਦਾ ਸ਼ਿਕਾਰ ਰਹੇ। ਉਹਨਾਂ ਦੇ ਕਲਾਮ ਵਿੱਚ ਸੋਜ਼, ਤੜਪ, ਲਤਾਫਤ, ਸਾਦਗੀ ਤੇ ਪਾਕੀਜ਼ਗੀ ਪਾਈ ਜਾਂਦੀ ਹੈ। ਸੁੱਚਾ ਤੇ ਸੱਚਾ ਕਲਾਮ। ਉਹਨਾਂ ਦਾ ਕਲਾਮ ਮਾਰਫਤ, ਹਿਕਮਤ, ਦਾਨਾਈ ਤੇ ਇਬਰਤ ਨਾਲ ਭਰਿਆ ਹੋਇਆ ਹੈ। ਪੜ ਕਿਤਾਬਾਂ ਇਲਮ ਦੀਆਂ ਤੂੰ ਨਾਮ ਰੱਖ ਲਿਆ ਕਾਜ਼ੀ, ਹੱਥ ਵਿੱਚ ਫੜ ਕੇ ਤਲਵਾਰ ਨਾਮ ਰੱਖ ਲਿਆ ਗਾਜ਼ੀ। ਮੱਕੇ ਮਦੀਨੇ ਘੁੰਮ ਆਇਆ ਤੇ ਨਾਮ ਰੱਖ ਲਿਆ ਹਾਜੀ। ਉਹ ਬੁੱਲਿਆ ਹਾਸਿਲ ਕੀ ਕੀਤਾ ਜੇ ਤੂੰ ਰੱਬ ਨਾ ਕੀਤਾ ਰਾਜ਼ੀ। ਬੁੱਲੇ ਸ਼ਾਹ ਇੱਕ ਮੁਕਾਮ ਤੇ ਪਹੁੰਚ ਕੇ ਆਪਣੇ ਆਪ ਨੂੰ ਵੀ ਖੋ ਦਿੰਦੇ ਨੇ, ਜ਼ਾਤ ਦੀ ਨਫੀ ਕਰ ਦਿੰਦੇ ਨੇ। ਨਫੀ ਹੈ ਜ਼ਾਤ। ਬੁੱਲਿਆ ਕੀ ਜਾਣਾ ਮੈਂ ਕੌਣ, ਬੁੱਲਿਆ ਕੀ ਜਾਣਾ ਮੈਂ ਕੌਣ। ਨਾ ਮੈਂ ਮੂਮਨ ਵਿੱਚ ਮਸੀਤਾਂ, ਨਾ ਮੈਂ ਵਿੱਚ ਕੁਫਰ ਦੀਆਂ ਰੀਤਾਂ, ਨਾ ਮੈਂ ਪਾਕਾਂ ਵਿੱਚ ਪਲੀਤਾਂ, ਨਾ ਮੈਂ ਮੂਸਾ ਨਾ ਫਿਰੌਨ। ਬੁੱਲਿਆ ਕੀ ਜਾਣਾ ਮੈਂ ਕੌਣ, ਬੁੱਲਿਆ ਕੀ ਜਾਣਾ ਮੈਂ ਕੌਣ।
बुल्ले शाह दी ज्यादातर शायरी इदां दी है जिन्हों तमाम मज़हब दे लोग पसंद करते ने। राती जागे करें इबादत, राती जागण कुत्ते तैथों उत्ते, भौंकड़ों बंद मूल ना हुंदे, जा रड़ी ते सुत्ते तैथों उत्ते, खसम अपने दा दर न छड्डदे, भावें वज्जण जुत्ते तैथों उत्ते। बुल्ले शाह कोई रख्त विहाज ले, नहीं ते बाजी ले गए कुत्ते तैथों उत्ते। लेकिन गल ਇਹ ਵੇ ਕਿ ਬੁੱਲੇ ਸ਼ਾਹ ਦੀ ਸ਼ਾਇਰੀ ਨੂੰ ਅਗਰ ਉਸ ਵੇਲੇ ਦੇ ਲੋਕ ਨਹੀਂ ਸੀ ਸਮਝਦੇ ਤੇ ਹੁਣ ਕਿੰਨਾ ਕੁ ਸਮਝਦੇ ਨੇ। ਬੁੱਲਿਆ ਪੀ ਸ਼ਰਾਬ ਤੇ ਖਾ ਕਬਾਬ, ਹੇਠ ਬਾਲ ਹੱਡਾਂ ਦੀ ਅੱਗ, ਚੋਰੀ ਕਰ ਤੇ ਭੰਨ ਕਰ ਰੱਬ ਦਾ, ਉਸ ਠੱਗਾਂ ਦੇ ਠੱਗ ਨੂੰ ਠੱਗ। ਇੱਕ ਸਾਹਿਬ ਕਹਿ ਰਹੇ ਸਨ ਕਿ ਇਹ ਸ਼ੇਰ ਬੁੱਲੇ ਸ਼ਾਹ ਦਾ ਨਹੀਂ ਹੋ ਸਕਦਾ ਕਿਉਂਕਿ ਬਾਬਾ ਜੀ ਕਿਵੇਂ ਕਹਿ ਸਕਦੇ ਨੇ ਕਿ ਬੁੱਲਿਆ ਪੀ ਸ਼ਰਾਬ। ਇਹ ਵੀ ਤਾਂ ਸੋਚੋ ਨਾ, ਹੱਡਾਂ ਥੱਲੇ ਅੱਗ ਬਾਲਣ ਦਾ ਵੀ ਕਹਿ ਰਹੇ ਨੇ। ਕਾਸ਼ ਲੋਕ ਸ਼ਰਾਬੇ ਮਾਰਫਤ ਨੂੰ ਸਮਝ ਜਾਣ ਤੇ ਬੁੱਲੇ ਸ਼ਾਹ ਦਾ ਪੂਰਾ ਕਲਾਮ ਸਮਝ ਵਿੱਚ ਆ ਜਾਏ। ਵੈਸੇ ਸਕਰੀਨ ਤੇ ਤੁਸੀਂ ਡਾਕਟਰ ਫਕੀਰ ਮੁਹੰਮਦ ਫਕੀਰ ਦੇ ਮੁਰਤਬ ਕਰਦਾ ਕੁਲਿਆਤ ਬੁੱਲੇ ਸ਼ਾਹ ਦੇ ਵਿੱਚੋਂ ਸਫਾ ਵੇਖ ਰਹੇ ਹੋ ਜਿੱਥੇ ਬਾਬਾ ਬੁੱਲੇ ਸ਼ਾਹ ਦਾ ਸ਼ੇਰ ਦਰਜ ਹੈ। ਬਾਬਾ ਬੁੱਲੇ ਸ਼ਾਹ ਨੇ ਜਾਬਰ ਹੁਕਮਰਾਨਾਂ ਤੇ ਸ਼ਿੱਦਤ ਪਸੰਦ ਮਜ਼ਹਬੀ ਤਬਕੇ ਦੋਵਾਂ ਨੂੰ ਚੈਲੰਜ ਕੀਤਾ ਤੇ ਸਮਾਜੀ ਅਦਮ ਮਸਾਵਾਤ ਦੇ ਖਿਲਾਫ ਆਵਾਜ਼ ਚੁੱਕੀ ਤੇ ਇਨਸਾਨੀਅਤ ਦੀ ਯਕਸਾਨੀਅਤ ਤੇ ਜ਼ੋਰ ਦਿੰਦੇ ਰਹੇ। ਉਹਨਾਂ ਦੀ ਸ਼ਾਇਰੀ ਇਸ਼ਕ ਹਕੀਕੀ ਤੇ ਰੂਹਾਨੀ ਆਜ਼ਾਦੀ ਦਾ ਪੈਗਾਮ ਹੈ। ਬਾਬਾ ਬੁੱਲੇ ਸ਼ਾਹ ਦੀ ਬੇਬਾਕੀ ਤੇ ਆਜ਼ਾਦ ਖਿਆਲੀ ਤੋਂ ਹੁਕਮਰਾਨ ਤੇ ਮਜ਼ਹਬੀ ਤਬਕਾ ਦੋਨੋਂ ਹੀ ਡਰਦੇ ਸਨ। ਬੁੱਲੇ ਸ਼ਾਹ ਨੂੰ ਹੱਕ ਸੱਚ ਦੀ ਆਵਾਜ਼ ਚੁੱਕਣ ਪਾਰੋਂ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਉਹਨਾਂ ਨੂੰ ਕਾਫਰ ਤੱਕ ਕਿਹਾ ਗਿਆ, ਉਹਨਾਂ ਦੀ ਤਾਲੀਮਾਤ ਨੂੰ ਰੋਕਣ ਤੱਕ ਦੀ ਕੋਸ਼ਿਸ਼ ਕੀਤੀ ਗਈ। ਤੂੰ ਆਸ਼ਿਕ ਹੋਇਓ ਰੱਬ ਦਾ ਤੇ ਮਲਾਮਤ ਹੋਈ ਅਲਾਖ, ਲੋਕ ਕਾਫਰ ਕਾਫਰ ਆਖਦੇ ਤੂੰ ਆਹੋ ਆਹੋ ਆਖ। 1758 ਵਿੱਚ ਉਹਨਾਂ ਦੇ ਇੰਤਕਾਲ ਤੋਂ ਬਾਅਦ ਕਸੂਰ ਸ਼ਹਿਰ ਦੇ ਵੱਡਿਆਂ ਲੋਕਾਂ ਨੇ ਸ਼ਹਿਰ ਦੇ ਕਬਰਸਤਾਨ ਵਿੱਚ ਉਹਨਾਂ ਨੂੰ ਦਫਨ ਕਰਨ ਦੀ ਇਜਾਜ਼ਤ ਦੇਣ ਤੋਂ ਇਨਕਾਰ ਕਰ ਦਿੱਤਾ। ਉਹਨਾਂ ਨੂੰ ਪੁਰਾਣੇ ਸ਼ਹਿਰ ਤੋਂ ਦੂਰ ਦਫਨ ਕੀਤਾ ਗਿਆ। ਇਹ ਵੀ ਆਖਿਆ ਜਾਂਦਾ ਹੈ ਕਿ ਕਾਫੀ ਰੋਜ਼ ਤੱਕ ਉਹਨਾਂ ਦਾ ਜਨਾਜ਼ਾ ਨਹੀਂ ਪੜਨ ਦਿੱਤਾ ਗਿਆ ਤੇ ਫਿਰ ਖਾਜਾ ਸਰਾ ਤੇ ਭੰਗੀਆਂ ਨੇ ਉਹਨਾਂ ਦਾ ਜਨਾਜ਼ਾ ਚੁੱਕਿਆ ਤੇ ਸ਼ਹਿਰ ਤੋਂ ਬਾਹਰ ਲੈ ਗਏ। ਉਹਨਾਂ ਦੇ ਇੱਕ ਮਰੀਦ ਨੇ ਕਸੂਰ ਵਾਪਸੀ ਤੋਂ ਉਹਨਾਂ ਦਾ ਜਨਾਜ਼ਾ ਪੜਿਆ ਤੇ ਤਦਫੀਨ ਕੀਤੀ। ਸਿਰ ਤੇ ਟੋਪੀ ਤੇਰੀ ਨੀਅਤ ਖੋਟੀ ਤੇ ਕੀ ਲੈਣਾ ਸਿਰ ਟੋਪੀ ਧਰ ਕੇ, ਤਸਬੀਹ ਫਿਰੀ ਪਰ ਦਿਲ ਨਾ ਫਿਰਿਆ, ਕੀ ਲੈਣਾ ਤਸਬੀਹ ਫੜ ਕੇ। ਬੁੱਲੇ ਸ਼ਾਹ ਦੀ ਗੁਮਨਾਮ ਕਬਰ ਦੇ ਆਲੇ ਦੁਆਲੇ ਸ਼ਹਿਰ ਫੈਲਦਾ ਗਿਆ। ਹੁਣ ਵੇਖੋ, ਜਿਹਨੂੰ ਸ਼ਹਿਰ ਤੋਂ ਬਾਹਰ ਦਫਨ ਕੀਤਾ ਗਿਆ ਸੀ ਉਹ ਕਬਰ ਸ਼ਹਿਰ ਦੇ ਵਿੱਚ ਹੈ। ਜੇ ਸ਼ਹਿਰ ਨੇ ਬੁੱਲੇ ਸ਼ਾਹ ਦੀ ਕਬਰ ਨੂੰ 2 ਗਜ਼ ਜ਼ਮੀਨ ਦੇਣ ਤੋਂ ਇਨਕਾਰ ਕਰ ਦਿੱਤਾ, ਹੁਣ ਉਹ ਸ਼ਹਿਰ ਬੁੱਲੇ ਸ਼ਾਹ ਦਾ ਸ਼ਹਿਰ ਕਸੂਰ ਕਹਿਲਾਂਦਾ ਹੈ। ਉਹ ਸ਼ਿੱਦਤ ਪਸੰਦ ਲੋਕ ਜਿਹੜੇ ਉਹਨਾਂ ਦੇ ਜਨਾਜ਼ੇ ਨੂੰ ਦਫਨਾਉਣ ਵਾਸਤੇ ਰੋਕ ਰਹੇ ਸਨ ਤੇ ਰੁਕਾਵਟਾਂ ਖੜੀਆਂ ਕਰ ਰਹੇ ਸਨ, ਉਹਨਾਂ ਦਾ ਕੋਈ ਅਤਾ ਪਤਾ ਨਹੀਂ, ਉਹਨਾਂ ਨੂੰ ਕੋਈ ਨਹੀਂ ਜਾਣਦਾ। ਤੇ ਬੁੱਲੇ ਸ਼ਾਹ ਅੱਜ ਵੀ ਆਪਣੀ ਕਬਰ ਵਿੱਚੋਂ ਬੋਲ ਰਿਹਾ ਹੈ ਤੇ ਬੋਲਦਾ ਰਹੇਗਾ। ਬੁੱਲੇ ਸ਼ਾਹ ਅਸੀਂ ਮਰਨਾ ਨਹੀਂ, ਗੌਰ ਪਿਆ ਕੋਈ ਹੋਰ। जनाब हजरत बाबा बुल्ले शाह दे मज़ार तो आके साडी टीम कसूर शहर दे एक पुरौणक बाजार तो गुजर रही है। इस बाजार च हर पासे दुकानां अपनी चमक दमक नाल खुलियां होईयां ने ते दुकानां विच जरूरत दीयां शावां लैण वाले गाहक भी नजर आ रहे ने। कुरैशी साहब एक सरदार साहब ਨਾਲ ਕੁਝ ਗੱਲਬਾਤ ਕਰ ਰਹੇ ਨੇ। ਇੱਥੋਂ ਵੀ ਨਹੀਂ, ਪਹਿਲੇ ਨਨਕਾਣਾ ਸਾਹਿਬ ਦੇ ਰਹਿ ਸੀ, ਹੁਣ ਕਸੂਰ ਆ ਗਏ। ਹੁਣ ਕਸੂਰ ਆ ਗਏ। ਲਾਹੌਰ ਵਿੱਚ ਵੀ ਹੁੰਦੇ ਨੇ, ਲਾਹੌਰ ਚ ਬੜੇ ਕਾਫੀ ਦੁਕਾਨਾਂ ਆਪਣੇ ਔਰ ਇੱਕ ਤੇ ਸਾਰੇ ਕਾਸਮੈਟਿਕ ਦਾ ਕੰਮ ਜ਼ਿਆਦਾ ਕੀ ਹੈ? ਮੋਬਾਈਲਾਂ, ਕਾਸਮੈਟਿਕਸ, ਮੁਖਤਲਿਫ ਪੰਸਾਰੀ ਹੋ ਗਿਆ, ਅਲੱਗ ਅਲੱਗ। ਤੁਹਾਡਾ ਗੁੱਡ ਨੇਮ ਕੀ ਹੈ? ਹੈਪੀ ਸਿੰਘ। ਹੈਪੀ ਸਿੰਘ, ਹੈਪੀ ਸਿੰਘ। वाह जी वाह, इधर कसूर दी मशहूर सुगात अंदर से भी तैयार हो रहे ने। बंदा कसूर आवे ते अंदर से न चखे, ये किदां हो सकता है? साडी टीम कसूर दा मशहूर फलूदा खाण लई दुकान वल जा रही है।
ਕਸੂਰ ਸ਼ਹਿਰ ਦੀ ਮਿੱਟੀ ਦੀ ਮਹਿਕ, ਫਲੂਦੇ ਦੀ ਮਿਠਾਸ ਤੇ ਅੰਦਰਸਿਆਂ ਦੇ ਸਵਾਦ ਨੇ ਅੱਜ ਦਾ ਦਿਨ ਯਾਦਗਾਰ ਬਣਾ ਦਿੱਤਾ। ਇਸ ਮੁਕਾਮੀ ਦੁਕਾਨ ਤੇ ਬੈਠੇ ਸਾਡੀ ਟੀਮ ਨੇ ਸ਼ਹਿਰ ਦੀ ਮਸ਼ਹੂਰ ਸੁਗਾਤ ਦਾ ਖੂਬ ਸਵਾਦ ਲਿਆ। ਹੁਣ ਸਾਡੀ ਟੀਮ ਲਾਹੌਰ ਰਵਾਨਾ ਹੋ ਰਹੀ ਹੈ। ਸੱਜਣੋ ਮਿੱਤਰੋ, ਕਮੈਂਟਸ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਸਾਡੀ ਕਿਵੇਂ ਲੱਗੀ। ਤੁਹਾਡੀ ਰਾਏ ਦਾ ਸਾਨੂੰ ਇੰਤਜ਼ਾਰ ਰਹੇਗਾ। ਤੁਹਾਡੇ ਵਾਸਤੇ ਇਹ ਗੱਲ ਮਾਮੂਲੀ ਹੈ, ਪਰ ਯਕੀਨ ਕਰਿਓ ਤੁਹਾਡੇ ਕਮੈਂਟਸ ਪੜ੍ਹ ਕੇ ਸਾਨੂੰ ਐਵੇਂ ਲੱਗਦਾ ਸਾਨੂੰ ਕਿਸੇ ਨੇ ਤਾਕਤ ਦੇ ਕੈਪਸੂਲ ਦੇ ਦਿੱਤੇ ਨੇ। ਅਗਲੀ ਵੀਡੀਓ ਵਿੱਚ ਫਿਰ ਮੁਲਾਕਾਤ ਹੋਏਗੀ। ਆਪਣਾ ਧਿਆਨ ਰੱਖਿਓ। ਰੱਬ ਰਾਖਾ।